शलोक महल्ला तीजा सहज सोखे सुति दे समाए आपे पराबे मेले लई गाले लाए दुदा चुकी सहज सुपाए अंतरे नाम वस्या ਮਾਨੇ ਆਏ ਸੇ ਕਾਂਠੇ ਲਾਏ ਜੇ ਭਾਨੇ ਘੜਾਏ ਨਾਨਕ ਜੋ ਤੋਰੇ ਮਿਲੇ ਸੇ ਹੋਣ ਆਣੇ ਮਿਲਾਈ ਮਹੱਲਾ ਤੀਜਾ ਜਿਨਿ ਨਾਮੁ ਵਿਸਾਰਿਆ ਕਿਆ ਯਾਪੋ ਯਾਪਹਿ ਹੋਰੇ ਵਿਸਤਾ ਅੰਧੇਰੇ ਕੀਤੇ ਸੇ ਮੁਠੇ ਤੰਦੈ ਚੋਰੇ ਨਾਨਕ ਨਾਮੁ ਨਾ ਈਸਰੈ ਛੁਟੇ ਲਾਲਚ ਹੋਰੇ ਪਉੜੀ ਨਾਮੁ ਸਲਾਹਾਨੇ ਨਾ ਮੂ ਮਨੇ ਆਸ ਤੇ ਉਰ ਜਾਗੇ ਸੋਈ ਹਿਰਦੇ ਹਾਰੇ ਹਾਰੇ ਚੇਤਵੇ ਦੁਜਾ ਨਹੀਂ ਕੋਈ ਰੋਮੇ ਰੋਮੇ ਹਾਰੇ ਉਚਰੈ ਖੈ ਨੂੰ ਖੈ ਨੂੰ ਹਾਰੇ ਸੋਈ ਗੁਰਮੁਖੇ ਜਾਣਾ ਮੋ ਸਰਥਾ ਨਿਰਮਲੋ ਮਲੋ ਕੋਈ ਨਾਨਕ ਜੀਵਦਾ ਪੂਰੋ ਕੋ ਤੇਆ ਅਮਰਾ ਪਾਦੋ ਰੁਈ ਸਲੋਕਾ ਮਹੱਲਾ ਤੀਜਾ ਜਿਨੇ ਨਾਮੁ ਵਿਸਾਰਿਆ ਬਹੁ ਕਰਮ ਕਮਾਵਹਿ ਹੋਰੇ ਨਾਨਕ ਜਾਮ ਪੋਰੇ ਬਦੇ ਮਾਰੀ ਅਹੇ ਜਿਉ ਸੰਨੀ ਉਪਰੇ ਚੋਰ ਮਹੱਲਾ ਪੰਜਵਾ ਤਰਤੇ ਸੁਹਾਵੜੀ ਆ ਕਾ ਸੋ ਸੁਹੰਦਾ ਜਪੰਦਿਆ ਹਾਰੇ ਨਾਉ ਨਾਨਕ ਨਾਮ ਵਿਹੂਣਿਆ ਤੈਨੋ ਤਾਨ ਖਾਵੇ ਕਾਉ ਪੌੜੀ ਨਾਮੋ ਸਲਾਹ ਨੇ ਪਾਉ ਕਾਰੇ ਨੇਜੋ ਮਹਲੀ ਵਾਸਾ ਓਏ ਬਾਹੋੜੇ ਜੋਨੇ ਨਾ ਆਵਨੀ ਫੇਰੇ ਹੋਹੇ ਨਾ ਬਿਨਸਾ ਹਾਰੇ ਸੇਤੀ ਰਾਂਗੇ ਰਾਵੇ ਰਹੇ ਸਬੋ ਸਾਸ ਗਿਰਾਸਾ ਹਾਰੇ ਕਾ ਰਾਂਗੂ ਕਦੇ ਨ ਉਤਰੈ ਗੁਰਮੁਖੇ ਪਾਰਗਾਸਾ ਓਏ ਕਿਰਪਾ ਕਰੇ ਕੈ ਮਿਲਿਉ ਨਾਨਕ ਹਾਰੇ ਪਾਸਾ ਸਲੋਕੋ ਮਹੱਲਾ ਤੀਜਾ ਜਿਚਰੋ ਇਹੋ ਮਾਨੁ ਲਹਰੀ ਲੇਚੈ ਹੈ ਹਮੈ ਮੋਹਤੋ ਅਹੰਕਾਰੋ ਸਬਦ ਸਾਦੂ ਨਾ ਆਵਈ ਨਾਮੇ ਨਾ ਲੱਗੈ ਪਿਆਰੋ ਸੇਵਾ ਥਾਏ ਨਾ ਪਵਈ ਤੇਸ ਕੀ ਖਾਪੇ ਖਾਪੇ ਹੋਏ ਖਵਾਰੋ ਨਾਨਕ ਸੇਵ ਉ ਸੋਈ ਆਖੀਐ ਜੋ ਸੇਰੋ ਤਰੇ ਪੁਤਾਰੇ ਸਾਤੇ ਗੁਰ ਕਾ ਪਾਣਾ ਮੰਨੇ ਲੈ ਸਬਦੁ ਰਖੈ ਓਰੋ ਤਾਰੇ ਮਹਲਾ ਤੀਜਾ ਸੋ ਜਾਪੋ ਤਾਪੋ ਸੇਵਾ ਚੱਕਰੀ ਜੋ ਖਾਸ ਮੈਂ ਪਾਵੈ ਅਪੇ ਬਖਸੇ ਮੇਲੇ ਲੈ ਆਪੋ ਤੋ ਗਵਾਵੈ ਮਿਲਿਆ ਕਦੇ ਨਾ ਵਿਛੋੜੈ ਜੋਤੀ ਜੋਤੇ ਮਿਲਾਵੈ ਨਾਨਕ ਗੁਰੂ ਪਰਸਾਦੀ ਸੋ ਬੁਝਸੀ ਜੇ ਸੋ ਆਪੇ ਬੁਝਾਵੈ ਪੌੜੀ ਤਾਬੂ ਕੋ ਲੇਖੇ ਵਿੱਚ ਹੈ ਮਨਮੁਖੋ ਅਹੰਕਾਰੀ ਹਾਰੇ ਨਾਮੁ ਕਦੇ ਨ ਕੀਤੇਈ ਜਾਮ ਕਾ ਲੋ ਸੇਰੇ ਮਾਰੀ ਪਾਪ ਬਿਕਾਰ ਮਨੂਰ ਸਾਬੇ ਲੱਦੇ ਬਹੁ ਭਾਰੀ ਮਾਰ ਗੋ ਬਖ ਮੂ ਡਰਾਵਣਾ ਕਿਉ ਤਰੀਏ ਤਾਰੀ ਨਾਨਕ ਗੋਰੇ ਰਾਖੇ ਸੇ ਉਬਰੇ ਹਾਰੇ ਨਾਮੇ ਉਧਾਰੀ ਸਲੋਕ ਮਹੱਲਾ ਤੀਜਾ ਵੇਣੂ ਸਾਤੇ ਗੁਰ ਸੇਵੇ ਸੋਖੋ ਨਹੀਂ ਮਾਰੇ ਜੰਮਹਿ ਵਾਰੋ ਵਾਰ ਮੋਹ ਠਗੌਲੀ ਪਾਇਆ ਨੂੰ ਬਹੁ ਦੁਜੇ ਪਾਇ ਰਕਾਰ ਏਕੇ ਗੁਰ ਪਰਸਾਦੀ ਉਬਰੇ ਤੇ ਸੂ ਗਿਆਨ ਕੋ ਕਰੇ ਸਾਬੇ ਨਾਮ ਸ਼ਕਾਰ ਨਾਨਕ ਆਨ ਦੇਵ ਨੂੰ ਨਾਮੁ ਤੇ ਆਏ ਤੂ અંતરે જે તો પાવહે મોખ દ્વાર મહલ્લા તિયા માયા મોહે વિસાર્યા સાચો મરણા હારે નામુ તнда કરતે જના મુ ગયા અंदरे ਦੋਖੋ ਸਹਾਮੂ ਨਾਨਕ ਸਾਤੇ ਗੁਰੂ ਸੇਵੇ ਸੋਖੋ ਪਾਇਆ ਜੇਨ ਪੁਰ ਬੇ ਲਿਖਿਆ ਕਰਾਮੂ ਪੌੜੀ ਲਿਖਾ ਪੜੀ ਹੈ ਹਾਰੇ ਨਾਮੂ ਫੇਰੇ ਲੇਖ ਨ ਹੋਈ ਕੋਛੇ ਨ ਸਕੈ ਕੋਈ ਹਾਰੇ ਧਾਰੇ ਸਾਧ ਟੁਈ ਜਾਮ ਕਾ ਲੋ ਮਿਲ ਦੇ ਪੇਟ ਸੇਵ ਕੋ ਨੇਤ ਹੋਈ ਪੂਰੇ ਗੋਰ ਤੇ ਮਹ ਲੂ ਪਾਇਆ ਪਾਥੇ ਪਰਗ ਕ੍ਰੋ ਲੋਈ ਨਾਨਕ ਅਨਹਦ ਤੁਨੀ ਦਾਰੇ ਵਜਦੇ ਮਿਲਿਆ ਹਾਰੇ ਸੋਈ ਸਲੋਕ ਮਹੱਲਾ ਤਿਆ ਗੁਰ ਕਾ ਕਹਿਆ ਜੇ ਕਰੇ ਸੁਖੀ ਹੋ ਖੋ ਸਾਰੋ ਗੁਰ ਕੀ ਕਰਨੀ ਪੋ ਕੱਟਿਐ ਨਾਨਕ ਪਾਵਹਿ ਪਾਰੋ ਮੱਲਾਤੀਆ ਸਚੋ ਪੁਰਾਣਾ ਲਾਤੀਐ ਨਾਮੁ ਨਮੈਲਾ ਹੋਇ ਗੁਰ ਕੈ ਪਾਣਾ ਜੇ ਚੱਲੈ ਬੋਹਰੇ ਨਾ ਆਵਣ ਹੋਏ ਨਾਨਕਾ ਨਾਮੇ ਵਿਸਾਰਿਆ ਆਵਣਾ ਜਾਣਾ ਦੋਏ ਪੌੜੀ ਮੰਗਤ ਜਾਨੂ ਜਾਚ ਦਾਨੂ ਹਾਰੇ ਦੇਹੋ ਸੁਭਾਏ ਹਾਰੇ ਦਰਸ਼ਨ ਕੀ ਪਿਆਸ ਹੈ ਦਰਸਾਨੇ ਤ੍ਰਿਪਤਾਏ ਕੈਨੂ ਪਾਲੋ ਕੜੀ ਨਾ ਜੀਵਉ ਬੈਨੂ ਦੇਖੇ ਮਰਾ ਮਾਈ ਸਤੇ ਗੋਰੇ ਨਾਲੇ ਦਿਖਾਲਿਆ रावे रहया रावेयास थाय सु आपे उठाले नानक लेब सलोक महल्ला तीजा मनमुख बोले न जाननी उन्ना ਅੰਦਰੇ ਕਾਮੁ ਕਰੋ ਦੋ ਅਹੰਕਾਰੁ ਤਉ ਕੋ ਤਉ ਨਿਆਣਿ ਸਦਾ ਚੇਤਵਹੀ ਵਿਕਾਰ ਦਰਗਹ ਲਿਖਾ ਮੰਗੀਐ ਉਥੈ ਹੋਹਿ ਕੂੜਿਆਰ ਆਪੇ ਸਰੇਸ ਤੇ ਉਪਾਇ ਨੂੰ ਆਪੇ ਕਰੇ ਵਿਚਾਰੋ ਨਾਨਕ ਕੇ ਸਰ ਨੂੰ ਆਖੀਐ ਸਭੁ ਵਰਤਾ ਆਪੇ ਸਚਿਆ ਰੂ ਮਹਲਾ 3 ਹਾਰੇ ਗੁਰਮੁਖੇ ਤਿਨੀ ਅਰਾਧਿਆ ਜੇਨ ਕਾਰਾਂ ਮੇ ਪ੍ਰਾਪਤੇ ਹੋਏ ਨਾਨਕ ਹੋ ਬਲਹਾਰੀ ਤੈਨ ਕੋ ਜੇਨ ਹਾਰੇ ਮਾਨੇ ਵਸਿਆ ਸੋਈ ਪੌੜੀ ਆਸ ਕਰੇ ਸਾਬੋ ਲੋਕੋ ਬਹੁ ਜੀਵਾਂ ਨੂੰ ਜਾਣਿਆ ਨੇ ਤੋ ਜੀਵਨ ਕੋ ਜੇ ਤੋ ਗੜ ਮੰਡਪਾ ਸਵਾਰਿਆ ਵਲ ਵੰਚ ਕਾਰੇ ਉਪਾਵ ਮਾਇਆ ਹੀਰੇ ਆਣਿਆ ਜਮ ਕਾਲੋ ਨੇਹਲੇ ਸਾਸ ਆਵ ਘਟ ਬੀਤ ਲਿਆ ਨਾਨਕ ਗੋਰ ਸਰਣਾਈ ਉਬਰੇ ਹਾਰੇ ਗੋਰ ਰਖ ਵਾਲਿਆ ਸਲੋਕ ਮਹੱਲਾ ਤੀਜਾ ਪਾਰੇ ਪਾਰੇ ਪੰਡਿਤ ਵਾਦੂ ਵਖਾਣ ਦੇ ਮਾਇਆ ਮੋਹ ਸਵਾਏ ਦੁਜੇ ਪਾਏ ਨਾਮੂ ਵਿਸਾਰਿਆ ਮਨ ਮੂਰਖ ਮਿਲੈ ਸਜਾਈ ਜੇਨੇ ਕੀਤੇ ਤਿਸੈ ਨਾ ਸੇਵਨੀ ਦਿੰਦਾ ਰਜ ਕੋ ਸਮਾਏ ਜਮ ਕਾ ਫਾਹ ਗਲ ਹੋ ਨਾ ਕਟੀਐ ਫੇਰੇ ਫੇਰੇ ਆਵਹੀ ਜਾਏ ਜੈਨ ਕੋ ਪੁਰਬੇ ਲਿਖਿਆ ਸਾਤੇ ਗੁਰੂ ਮਿਲਿਆ ਤੈਨ ਆਏ ਆਨਾ ਦੇ ਨਾਮ ਤੇ ਆਏ ਦੇ ਨਾਨਕ ਸੱਚੇ ਸਮਾਏ ਮਹੱਲਾ ਤਿਆ ਸਤੋ ਵਣ ਜਹੇ ਸਤੋ ਸੇਵ ਦੇ ਜੇ ਗੁਰਮੁਖੇ ਪੈ ਪਾਹੇ ਨਾਨਕ ਗੁਰ ਕੇ ਪਾਣ ਜੀ ਚੱਲ ਹੀ ਸਹਜੇ ਸਾਚੇ ਸਮਾਹਿ ਪੌੜੀ ਆਸਾ ਵਿੱਚ ਆਤੇ ਦੁਖੋ ਕਾਣਾ ਮਨ ਮੁਖੇ ਤੇ ਤੋ ਲਾਇ ਗੁਰ ਮੁਖੇ ਪੈ ਨਿਰਾਸ ਪਰਮ ਸੁਖੋ ਪਾਇਆ ਵਿੱਚ ਗਰਹ ਉਦਾਸ ਅਲੇਪਤ ਲੈਵ ਲਾਇਆ ਉਹਨਾ ਸੋਗੂ ਵਿਜੋਗੂ ਨ ਵਿਆਪਈ ਹਾਰੇ ਪਾਣਾ ਪਾਇਆ ਨਾਨਕ ਹਾਰੇ ਸੇਤੀ ਸਦਾ ਰਾਵੇ ਰਹੇ ਤੋਰੇ ਲੈ ਮਿਲ ਆ ਸਲੋਕ ਮਹੱਲਾ ਤਿਆ ਪ੍ਰੇ ਅਮਾਨਾ ਕਿਉਂ ਅਰਖੀਐ ਦਿੱਤੀ ਹੀ ਸੋਖੋ ਹੋਏ ਗੋਰ ਕਾ ਸਬਦੋ ਗੋਰ ਤੇ ਟਿਕੇ ਹੋਰੋ ਤੇ ਰਗਾ ਪ੍ਰੋ ਨਾ ਹੋਏ ਅੰਨੇ ਵਾਸੇ ਮਾਣ ਕੋ ਪਿਆ ਕਾਰੇ ਕਾਰੇ ਵਿਚਾਨਾ ਜਾਏ ਓਨਾ ਪਰਖ ਨ ਆਵਈ ਅਡੋ ਨ ਪੱਲ ਪਾਈ ਜੇ ਆਪੇ ਪਰਖ ਨਾ ਆਵਈ ਤਾਂ ਪਾਰਖਿਆ ਥਾਵਹੋ ਲਇਓ ਪਾਰਖਾਈ ਜੇ ਓਸੋ ਨਾਲੇ ਚੇਤੋ ਲਾਇ ਤਾਂ ਵਥੋ ਲਹ ਨੋ ਨੇ ਦੇ ਪਲ ਪਾਈ কারে ਹੁੰਦੇ ਤਾਨੇ ਜਾਗੂ ਬੁਕਾ ਮੋ ਬੇਨੂ ਸਾਤੇ ਗੋਰ ਸੁੱਜੀ ਨਾ ਹੋਈ ਸਬਦੋ ਸੀਤ ਰੋ ਮਾਨੇ ਤਾਨੇ ਵਸ ਤਿਤ ਸੋ ਗ ਵਿਜੋ ਗ ਨ ਕੋਏ ਵਸ ਤੋ ਪਰਾਇ ਆਪੇ ਗਰ ਬੂ ਕਰੇ ਮੂਰਖੋ ਆਪੋ ਕਣਾਈ ਨਾਨਕ ਬੈਨੂ 부জে ਕਿ ਨਾ ਪਾਇਓ ਫੇਰੇ ਫੇਰੇ ਆਵੈ ਜਾਈ ਮੱਲਾ ਤਿਆ ਮਾਨੇ ਅਨੂਪਯਾ ਮਿਲੀ ਹਾਰੇ ਪ੍ਰੀਤਾ ਮੂ ਸਰਸੇ ਸਜਾਣਾ ਸੰਤ ਪਿਆਰੇ ਜੋ ਤੋਰੇ ਮਿਲੇ ਨ ਵਿਛੋਰੇ ਕਬਹੁ ਜੇ ਆਪੇ ਮਿਲੇ ਕਰਤਾਰੇ ਅੰਤਰੇ ਸਭ ਦੁਖ ਰਵਿਆ ਗੁਰੂ ਪਾਇ ਸਗਲੇ ਦੁਖ ਨਿਵਾਰੇ ਹਾਰੇ ਸੁਖ ਦਾਤਾ ਸਦਾ ਸਲਾਹੀ ਅੰਤਰੇ ਰਖਾ ਔਰ ਤਾਰੇ मानमुखो तेन की बखिली के करे जे सच सब दे सवारे उना दी आपे पाते रख सी मेरा प्यारा सरना गाते ਪਈ ਗੁਰ ਦਵਾਰੇ ਨਾਨਕ ਗੁਰਮੁਖੇ ਸਿ ਸੁਹੇਲੇ ਪਈ ਮੁਖ ਉਜਲ ਦਰਬਾਰੇ ਪਉੜੀ ਇਸ ਤਰੀਪorche ਬੋਹੋ ਪ੍ਰੀਤੇ ਮੇਲੇ ਮੋਹੋ ਵਦਾਇਆ ਕੁਤ ਰੋ ਕਲਤ ਰੋ ਨੇਤ ਵਿਕੇ ਵਿਗਸੈ ਮੋਹਿ ਮਾਇ ਦੇਸੇ ਪਰਦੇਸ ਤਾਨੂੰ ਚੁਰਾਈ ਆਨੇ ਮੋਹਿ ਪਾਇਆ ਅੰਤੇ ਹੋਇ ਵੇਰੋ ਰੋ ਦੂ ਕੋ ਸਕਾ ਨ ਛਡਾਇਆ ਨਾਨਕ ਵੇਣੋ ਨਾਵੇ ਤੇਰੇ ਅਗੂ ਮੋਹ ਜੇ ਤੋ ਲਾਗੇ ਦੋ ਕੋ ਪਾਇਆ ਸਲੋ ਕੋ ਮਹੱਲਾ ਤੀਜਾ ਗੁਰਮੁਖੇ ਅਮਰ ਤੋ ਨਾਮੁ ਹੈ ਜੇ ਤੋ ਖਾਦੈ ਸਭ ਭੁਖ ਜਾਏ ਤ੍ਰਿਸ਼ਨਾ ਮੂਲੇ ਨ ਹੋਵੇ ਨਾਮ ਵਸੈ ਮਾਨੇ ਆਏ ਬੇਨੂ ਨਾਵੇ ਜੇ ਹੋ ਰੂ ਖਾਣਾ ਤੇ ਤੋ ਰੋਗ ਲੱਗਾ ਤਾਨੇ ਤਾਈ ਨਾਨਕ ਅਰਾਸ ਕਾਸ ਸਬਦੂ ਸਲਾਹਣਾ ਆਪੇ ਲੈ ਮਿਲਾਏ ਮਹੱਲਾ ਤੀਜਾ ਜੀ ਆਨਦਰੇ ਜੀਉ ਸਬਦੂ ਹੈ ਜੇ ਤੋ ਸਹ ਮੇਲਾਵਾ ਹੋਏ ਬੈਨੂ ਸਬਦ ਜਾਗੇ ਆਨੇ ਰੋ ਹੈ ਸਬਦੇ ਪਰਗ ਕੋ ਹੋਏ ਪੰਡਿਤ ਮੋਨੀ ਪਾੜੇ ਪਾੜੇ ਥਕੇ ਪੇਖ ਥਕੇ ਤਾਨੂੰ ਧੋਏ ਬਿਨੂ ਸ਼ਬਦ ਕਿ ਨਾ ਪਾਇਉ ਦੁਖੀ ਚੱਲੇ ਰੋਏ ਨਾਨਕ ਨਜ਼ਰੀ ਪਾਈਐ ਕਰਮੇ ਪ੍ਰਾਪਤ ਹੋਏ </body> ਇਸਰੀ ਪੁਰਖ ਆਤੇ ਨੇਹੋ ਬਹਿ ਮਾਨਦੋ ਪਕਾਇਆ ਦੇਸ ਦਾ ਸਭ ਕੁਝ ਚੱਲ ਸੀ ਮੇਰੇ ਪ੍ਰਭ ਪਾਇਆ ਕਿਉਂ ਰਹੀ ਐ ਤੇਰੋ ਜਾਗੇ ਕੋ ਕਢੋ ਉਪਾਇ ਗੁਰੂ ਪੂਰੇ ਕੀ ਚੱਕਰੀ ਤੇਰੋ ਕੰਧੋ ਸਵਾਇ ਨਾਨਕਾ ਬਖਸ਼ੇ ਮਿਲਾਇ ਨੂੰ ਹਾਰੇ ਨਾਮੇ ਸਮਾਇ ਸਲੋਕੋ ਮੁਹੱਲਾ ਤੀਜਾ ਮਾਇ ਮੋਹੇ ਵਿਸਾਰੇ ਆ ਗੁਰ ਕਾ ਪੋਹੇ ਤੋ ਪਾ ਰੂ ਲੋਬੇ ਲਹਾਰੇ ਸੋਦੇ ਮਾਤੇ ਗਈ ਸਾਚੇ ਨਾ ਲੱਗਿਆ ਯਾਰੋ ਗੁਰਮੁਖੇ ਜਿਨਾ ਸਭ ਦੁਮਾਨੇ ਵਸੈ ਦਰਗਹ ਮੋਖ ਦਵਾ ਰੂ ਨਾਨਕ ਆਪੇ ਮੇਲੇ ਲੈ ਆਪੇ ਬਖਸਣਾ ਹਰੂ ਮਹੱਲਾ ਚੌਥਾ ਨਾਨਕ ਜੇ ਸੂ ਬੈ ਨੂੰ ਕੜੀ ਨਾ ਜੀਵਨਾ ਵਿਸਰੇ ਸਰੈ ਨ ਬੰਦੋ ਤੇ ਸੋ ਸੋ ਕਿਉ ਮਾਨਾ ਰੂਸੀਏ ਜਿਸ ਹੈ ਹਮਾਰੀ ਕਿੰਦੋ ਮਹੱਲਾ ਚੌਥਾ ਸਾਵਨੂ ਆਇਆ ਕਿਮੋ ਕਿਮਾ ਹਾਰੇ ਗੁਰਮੁਖੇ ਨਾਮੁ ਤੇ ਆਏ ਦੋ ਕੋ ਕੋ ਕਾੜਾ ਸਬੂ ਕੋ ਕੈ ਸੀ ਮਿਹੋ ਉਠਾ ਸ਼ਹਬਰ ਲਾਈ ਜ਼ਬੋ ਤਰਤੇ ਪਈ ਹਰੀਆਵਲੀ ਅਨੂ ਜਮਿਆ ਬੋਹਲ ਲਾਈ ਹਾਰੇ ਜੰਫੋ ਬੁਲਾਵੇ ਕਿਰਪਾ ਕਰੇ ਹਾਰੇ ਆਪੇ ਪਾਵੈ ਥਾਈ ਹਾਰੇ ਤਿਸਹਿ ਧਿਆਵਹੁ ਸੰਤ ਜਨਹੁ ਜੋ ਅੰਤੇ ਲੈ ਛਡਾਈ ਹਾਰੇ ਕੀਰਤੇ ਭਗਤੇ ਅਨੰਦੋ ਹੈ ਸਦਾ ਸੋਖੋ ਵਸੈ ਮਾਨੇ ਆਈ ਜਿਨਾ ਗੁਰਮੁਖੇ ਨਾਮੁ ਅਰਾਧਿਆ ਤਿਨਾ ਦੋਖੋ ਕੋ ਲਹਿ ਜਾਏ ਜਾਨਾ ਨਾਨਕੋ ਤੇਰੇ ਪ੍ਰਤਾ ਗਾਈ ਗੋਣ ਹਾਰੇ ਦਰਸਨੁ ਦੇਹੋ ਸੁਪਾਏ ਪਉੜੀ ਗੋਰ ਪੂਰੇ ਕੀ ਜਾਤੇ ਨੇਤ ਦੇਵ ਜੜਾ ਸਵਾਇਆ ਤੋਰ ਸੇ ਦੇਵ ਆਪੇ ਦਇਆ ਲੂ ਨਾ ਖਪਾ ਖਪਾਇਆ ਹਿਰਦ ਕਵ ਲੋ ਪਰਗਾ ਸੂ ਓਨ ਮਾਨੇ ਲੇਵ ਲਾਇਆ ਜੇ ਕੋ ਕਰੇ ਉਸ ਦੀ ਅਰੀਸ ਸੇਰ ਛਾਈ ਪਾਇਆ ਨਾਨਕ ਅਪਾਰੇ ਕੋਈ ਨਾ ਸਕਈ ਪੂਰੇ ਸਤ ਗੁਰੂ ਕੀ ਹੁੜਿਆਇਆ